ब्रह्म ज्ञानी के एक रंग, ब्रह्म ज्ञानी के बसे प्रभु संग, ब्रह्म ज्ञानी के नाम आधार, ब्रह्म ज्ञानी के नाम परवार, ब्रह्म ज्ञानी सदा सद जागत, ब्रह्म ज्ञानी अहंग बुद्ध त्यागत, ब्रह्म ज्ञानी के मन परमानंद, ब्रह्म ज्ञानी के घर सदा आनंद, ब्रह्म ज्ञानी सुख सहज निवास, नानक ब्रह्म ज्ञानी का नहीं विनाश। ब्रह्म ज्ञानी ब्रह्म का बेता, ब्रह्म ज्ञानी एक संग हेता, ब्रह्म ज्ञानी के होए अचिंत, ब्रह्म ज्ञानी का निर्मल मंत, ब्रह्म ज्ञानी जिस करे प्रव्याप, ब्रह्म ज्ञानी का बड़ प्रताप, ब्रह्म ज्ञानी का दर्श बड़ भागी पाइये, ब्रह्म ज्ञानी को भर भर जाइये, ब्रह्म ज्ञानी को खोजे महेश्वर, नानक ब्रह्म ज्ञानी आप परमेश्वर, ब्रह्म ज्ञानी की कीमत नाहे, ब्रह्म ज्ञानी के सगल मन माहे, ब्रह्म ज्ञानी का कौन जाने भेद, ब्रह्म ज्ञानी को सदा आदेश, ब्रह्म ज्ञानी का कथया न जाय अदाक्षर, ब्रह्म ज्ञानी सर्व का ठाकुर, ब्रह्म ज्ञानी की मित्र कौन बखाने, ब्रह्म ज्ञानी की गत ब्रह्म ज्ञानी जाने, ब्रह्म ज्ञानी का अंत न पार, नानक ब्रह्म ज्ञानी को सदा नमस्कार। ब्रह्म ज्ञानी सब सृष्ट का कर्ता, ब्रह्म ज्ञानी सद जीवे नहीं मरता, ब्रह्म ज्ञानी मुक्त जुगत जी का दाता, ब्रह्म ज्ञानी पूर्ण पुरुष विदाता, ब्रह्म ज्ञानी अनाथ का नाथ, ब्रह्म ज्ञानी का सब ऊपर हाथ, ब्रह्म ज्ञानी का सगल आकार, ब्रह्म ज्ञानी आप निरंकार, ब्रह्म ज्ञानी की शोभा ब्रह्म ज्ञानी बनी, नानक ब्रह्म ज्ञानी सर्व का धनी। वाहिगुरु जी का खालसा, वाहिगुरु जी की फतेह। गुरु सवारी सात संग जियो। तन तन गुरु अर्जन देव सच्चे पातशाह ने ब्रह्म ज्ञानी दी अवस्था दा वर्णन, ब्रह्म ज्ञानी दे लक्षण, ब्रह्म ज्ञानी दियां निशानियां, ब्रह्म ज्ञानी दे गुण बड़े विस्तार नाल समझाए हैं। जदों असी इन्हां गुणां वल देखते हाँ, ये गुण आम व्यक्तियों विच नज़र नहीं आते, क्योंकि जो कुछ गुरु अर्जन देव सच्चे पातशाह ने ब्रह्म ज्ञानी बारे दस्या है, बहुत नज़दीक होके देखी दा कि जिन्हां नूं ब्रह्म ज्ञानी कहा जाता है, किधरे ना कोई ऐसी वीकनेस कमजोरी लभ जाती। गुरु अर्जुन देव पातशाह फरमाते ने ब्रह्म ज्ञानी कै एक रंग। ब्रह्म ज्ञानी तो एक परमेश्वर दे प्यार तो बिना होर कोई गल उस कोल है नहीं। एक रंग दा मतलब है एक दे रंग विच रंगया रहिंदा। ब्रह्म ज्ञानी कै बसै प्रभ संग। ब्रह्म ज्ञानी दे नाल हर वेले परमात्मा वसदा। कई लोग कहिंदे क्यों जी रब साडे विच नहीं वसदा। नहीं, धन गुरु अर्जन देव जी ने इस तरह नखेड़ा किया,
ਆਖਿਆ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਆਖਿਆ ਜੀਵ ਤਾਂ ਸਭ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ, ਚਲ ਜਿਹੜੇ ਪਰਮਾਤਮਾ ਨੂੰ ਮੰਨਦੇ ਹੀ ਨਹੀਂ ਉਹਨਾਂ ਦੇ ਨੇੜੇ ਪਰਮਾਤਮਾ ਕਿਵੇਂ ਹੈ? ਜਿਹੜੇ ਆਪ ਕਹਿੰਦੇ ਨੇ ਅਸੀਂ ਨਹੀਂ ਰੱਬ ਨੂੰ ਮੰਨਦੇ, ਫਿਰ ਉਹਨਾਂ ਦੇ ਨੇੜੇ ਰੱਬ ਕਿਵੇਂ ਹੋਇਆ? ਰੱਬ ਤਾਂ ਸਾਰਿਆਂ ਵਿੱਚ ਹੈ ਪਰ ਉਹ ਮੰਨਦੇ ਹੀ ਨਹੀਂ। ਇਹਦਾ ਮਤਲਬ ਜੋ ਬ੍ਰਹਮ ਗਿਆਨੀ ਹੈ ਉਹ ਹਰ ਵੇਲੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਅਤੇ ਅੰਗ ਸੰਗ ਸਮਝ। ਇਸੇ ਲਈ ਫਰਮਾਇਆ ਕਿ ਬ੍ਰਹਮ ਗਿਆਨੀ ਕਹਿ ਏਕੈ ਰੰਗ, ਬ੍ਰਹਮ ਗਿਆਨੀ ਕਹਿ ਬਸੈ ਪ੍ਰਭ ਸੰਗ, ਬ੍ਰਹਮ ਗਿਆਨੀ ਕਹਿ ਨਾਮ ਆਧਾਰ। ਆਧਾਰ ਦਾ ਮਤਲਬ ਹੈ ਆਸਰਾ, ਟੇਕ। ਜਿਸਨੂੰ ਬ੍ਰਹਮ ਦੀ ਸ਼ਕਤੀ ਦਾ ਗਿਆਨ ਹੋ ਗਿਆ ਉਹ ਹਮੇਸ਼ਾ ਉਸ ਪਰਮਾਤਮਾ ਦੇ ਨਾਮ ਨੂੰ ਆਸਰਾ ਮੰਨਦਾ। ਉਹਦੀ ਹਾਲਤ ਇਹ ਹੁੰਦੀ ਹੈ ਜਿਉਂ ਮਛਲੀ ਬਿਨ ਪਾਣੀ ਹੈ, ਕਿਉਂ ਜੀਵਨ ਪਾਵੇ ਬੂੰਦ ਵਿਹੂਣਾ ਚਾਤ੍ਰਿਕੋ, ਕਿਉਂ ਕਰ ਤਿਵਤਾਵੇ ਨਾਦ ਕੁਰੰਗ ਕਹਿ ਭੇਦਿਆ, ਸਨਮੁਖ ਉਡਤਾਵੇ ਭਵਰ ਲੋਭੀ ਕੁਸੁਮ ਬਾਸਕਾ, ਮਿਲ ਆਪ ਬੰਧਾਵੇ ਤਿਉਂ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੇ। ਉਹ ਤਾਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਬ੍ਰਹਮ ਗਿਆਨੀ ਕਹਿ ਨਾਮ ਆਧਾਰ, ਬ੍ਰਹਮ ਗਿਆਨੀ ਕਹਿ ਨਾਮ ਪਰਿਵਾਰ। ਬ੍ਰਹਮ ਗਿਆਨੀ ਦਾ ਪਰਿਵਾਰ ਵੀ ਨਾਮ ਹੀ ਹੈ, ਭਾਵ ਉਹ ਹਰ ਵੇਲੇ ਨਾਮ ਦਾ ਹੀ ਵਿਚਾਰ ਕਰਦਾ, ਨਾਮ ਦਾ ਹੀ ਉਚਾਰਨ ਕਰਦਾ, ਨਾਮ ਦਾ ਹੀ ਚਰਚਾ ਕਰਦਾ। ਬ੍ਰਹਮ ਗਿਆਨੀ ਸਦਾ ਸਦ ਜਾਗਤ। ਹੁਣ ਕਈ ਵਾਰੀ ਦੇਖਣ ਵਿੱਚ ਆਉਂਦਾ ਕਿ ਅਸੀਂ ਪਾਠ ਕਰਕੇ ਉੱਪਰੋਂ ਉੱਪਰੋਂ ਅਰਥ ਕਰਦੇ ਪਰ ਉਹਦਾ ਭਾਵ ਅਰਥ ਸਮਝਣ ਵਾਲੇ ਪਾਸੇ ਨਹੀਂ ਜਾਂਦੇ। ਇੱਥੇ ਸਦਾ ਸਦ ਜਾਗਤ ਦਾ ਕੀ ਮਤਲਬ? ਕੀ ਉਹ ਸਰੀਰਕ ਤੌਰ 'ਤੇ ਕਦੇ ਆਰਾਮ ਨਹੀਂ ਕਰਦੇ? ਨਹੀਂ ਨਹੀਂ, ਉਹ ਸਦਾ ਹੋਸ਼ ਵਿੱਚ ਰਹਿੰਦੇ। ਅਸੀਂ ਲੋਕ ਬੇਹੋਸ਼ ਹੋ ਜਾਂਦੇ। ਮਾੜੀ ਜੀ ਉਪਮਾ ਮਿਲੀ, ਵਡਿਆਈ ਮਿਲੀ, ਸੋਭਾ ਮਿਲੀ, ਅਸੀਂ ਉਹਦੇ ਵਿੱਚ ਹੀ ਮਸਤ ਹੋ ਜਾਂਦੇ। ਪਰ ਬ੍ਰਹਮ ਗਿਆਨੀ ਹਮੇਸ਼ਾ ਸਾਵਧਾਨ ਰਹਿੰਦੇ, ਉਹ ਕਦੇ ਵੀ ਇਸ ਤਰ੍ਹਾਂ ਦਾ ਪ੍ਰਗਟਾਵਾ ਨਹੀਂ ਕਰਦੇ। ਭਾਵ ਇਸ ਤਰ੍ਹਾਂ ਦੇ ਮਾਨ ਅਪਮਾਨ ਵਿੱਚ ਕਦੇ ਪ੍ਰਭਾਵਿਤ ਨਹੀਂ ਹੁੰਦੇ, ਖਚ ਨਹੀਂ ਹੁੰਦੇ। ਪੁੱਛੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇ ਅਰ ਭੈ ਨਹੀਂ ਜਾਗੈ, ਕੰਚਨ ਮਾਟੀ ਮਾਨੈ, ਨਾ ਨਿੰਦਿਆ ਨਾ ਉਸਤ ਜਾਗੈ, ਲੋਭ ਮੋਹ ਅਭਿਮਾਨਾ, ਹਰ ਕ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜੇ ਨਰਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਤੰਗ ਪਾਨੀ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰਗ ਬੁੱਧ ਤਿਆਗਤ। ਬ੍ਰਹਮ ਗਿਆਨੀ ਆਪਣੀ ਬੁੱਧੀ ਵਿੱਚੋਂ ਅਹੰਕਾਰ ਨੂੰ ਤਿਆਗ ਦਿੰਦਾ, ਭਾਵ ਉਸਦੀ ਬੁੱਧੀ ਵਿੱਚ ਕਦੇ ਅਹੰਕਾਰ ਲੇਸ਼ ਮਾਤਰ ਵੀ ਨਹੀਂ ਆਉਂਦਾ। ਉਹਦੀ ਤਾਂ ਬਿਰਤੀ ਐਸੀ ਹੈ, ਕੀਤਾ ਕਰਨਾ ਸਰਬ ਰਜ਼ਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉਂ ਹਰ ਭਾਵੈ ਤਿਉਂ ਰੱਖੀਐ, ਮੇਰੇ ਹਰ ਜੀਓ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀਂ ਜੇ ਕਿਛ ਕਰ ਹਮ ਸਾਕੈ, ਜਿਉਂ ਭਾਵੈ ਤਿਵੈ ਬਖਸ਼। ਬ੍ਰਹਮ ਗਿਆਨੀ ਕਹਿ ਮਨ ਪਰਮਾਨੰਦ। ਬ੍ਰਹਮ ਗਿਆਨੀ ਦੇ ਮਨ ਵਿੱਚ ਹਮੇਸ਼ਾ
परम आनंद ਉਹ ਉੱਚੀ ਆਤਮਕ ਅਵਸਥਾ ਬਣੀ ਰਹਿੰਦੀ ਹੈ। ਭਾਵ ਉਹ ਪਰਮਾਤਮਾ ਸਦਾ ਉਸਦੇ ਮਨ ਵਿੱਚ ਵਸਦਾ ਹੈ ਅਤੇ ਬ੍ਰਹਮ ਗਿਆਨੀ ਕਹਿ ਘਰ ਸਦਾ ਆਨੰਦ, ਉਹਦੇ ਹਿਰਦੇ ਵਿੱਚ ਆਨੰਦ ਖੇੜਾ ਖੁਸ਼ੀ ਬਣੀ ਰਹਿੰਦੀ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਬ੍ਰਹਮ ਗਿਆਨੀ ਦਾ ਹਮੇਸ਼ਾ ਅਡੋਲਤਾ ਵਾਲੀ ਅਵਸਥਾ ਵਿੱਚ ਨਿਵਾਸ ਰਹਿੰਦਾ। ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਨਾਨਕ ਜੀ ਫਰਮਾਉਂਦੇ ਹਨ ਬ੍ਰਹਮ ਗਿਆਨੀ ਦੀ ਉਸ ਆਤਮਕ ਅਵਸਥਾ ਦਾ ਕਦੇ ਵੀ ਨਾਸ਼ ਨਹੀਂ ਹੁੰਦਾ, ਉਹ ਹਰ ਹਾਲਤ ਵਿੱਚ ਪ੍ਰਸੰਨ ਚਿੱਤ ਰਹਿੰਦਾ, ਆਨੰਦ ਰਹਿੰਦਾ। ਸਾਡੀ ਲੋਕਾਂ ਦੀ ਹਾਲਤ ਇਹ ਹੈ ਕਿ ਮਾਟੀ ਖੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰੇ ਉਹ ਫਿਰਤ ਹੈ, ਜਬ ਕੁਛ ਪਾਵੇ ਤਬ ਗਰਵ ਕਰਤ ਹੈ, ਮਾਇਆ ਗਈ ਤਬ ਰੋਮਨ ਲਗਤ ਹੈ। ਇਹਦੇ ਲਈ ਸਾਨੂੰ ਗੁਰੂ ਸਾਹਿਬਾਨ ਦਾ ਜੀਵਨ ਇਤਿਹਾਸ ਪੜ੍ਹਨਾ ਪਵੇ, ਕੈਸੇ ਕੈਸੇ ਸਮੇਂ ਆਏ ਪਰ ਆਪਣੇ ਸਿਧਾਂਤ ਤੋਂ ਨਹੀਂ ਡੋਲੇ। ਉਹਨਾਂ ਦੇ ਦਰੋਂ ਵਰਸਾਏ ਉਹ ਗੁਰਸਿੱਖ ਸਿੰਘ ਸਿੰਘਣੀਆਂ ਜਿਨ੍ਹਾਂ ਨੂੰ ਅਸੀਂ ਰੋਜ਼ ਅਰਦਾਸ ਵਿੱਚ ਯਾਦ ਕਰਦੇ ਹਾਂ, ਉਹ ਵੀ ਨਹੀਂ ਡੋਲੇ। ਤੋ ਕਹਿਣ ਦਾ ਮਤਲਬ ਉਹ ਹਮੇਸ਼ਾ ਹਰ ਹਾਲਤ ਵਿੱਚ ਆਨੰਦ ਵਿੱਚ ਰਹਿੰਦੇ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬੇਤਾ ਤੋਂ ਮਤਲਬ ਹੈ ਜਾਣਕਾਰ। ਉਹਨਾਂ ਨੂੰ ਬ੍ਰਹਮ ਦੀ ਹਸਤੀ ਦਾ ਮਹਿਰ ਵਾਕਫ ਹੋ ਜਾਂਦਾ। ਬ੍ਰਹਮ ਗਿਆਨੀ ਏਕ ਸੰਘੇਤਾ, ਬ੍ਰਹਮ ਗਿਆਨੀ ਦਾ ਇੱਕ ਦੇ ਨਾਲ ਹੇਤ ਪਿਆਰ, ਭਾਵ ਇੱਕ ਤੋਂ ਬਿਨਾਂ ਉਹ ਹੋਰ ਕਿਸੇ ਨੂੰ ਨਹੀਂ ਜਾਣਦਾ। ਜਿਵੇਂ ਆਰੰਭ ਵਿੱਚ ਹੀ ਪਾਤਸ਼ਾਹ ਕਹਿੰਦਾ, ਮਨ ਸਾਚਾ ਮੁਖ ਸਾਚਾ ਸੋਏ, ਅਵਰਨ ਪੇਖੈ ਏਕ ਸਬਿਨ ਕੋਏ। ਬ੍ਰਹਮ ਗਿਆਨੀ ਏਕ ਸੰਘੇਤਾ, ਬ੍ਰਹਮ ਗਿਆਨੀ ਕਹਿ ਹੋਏ ਅਚਿੰਤ। ਬ੍ਰਹਮ ਗਿਆਨੀ ਅਚਿੰਤ ਚਿੰਤਾ ਦੀ ਅਵਸਥਾ ਤੋਂ ਰਹਿਤ, ਭਾਵ ਜੋ ਕੁਝ ਪਰਮਾਤਮਾ ਦੀ ਆਗਿਆ ਵਿੱਚ ਹੋ ਰਿਹਾ ਉਹਨੂੰ ਸਹਿ ਸਵਾਏ ਮਾਣਦਾ ਹੈ, ਉਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸਾਡੀ ਹਾਲਤ ਤਾਂ ਦੁਨੀਆਦਾਰਾਂ ਦੀ ਇਹ ਹੈ ਵੀ ਜੇ ਚਾਰ ਕਣੀਆਂ ਵੱਧ ਪੈ ਜਾਣ ਲੱਗਾ ਹੀ ਡੋਬਣ, ਜੇ ਚਾਰ ਕਣੀਆਂ ਘੱਟ ਹੋ ਜਾਣ ਲਓ ਜੀ ਲੱਗਾ ਹੀ ਸੁਕਾਓ। ਅਸੀਂ ਤਾਂ ਇਸ ਤਰ੍ਹਾਂ ਦੀ ਹਾਲਤ 'ਚ, ਪਰ ਬ੍ਰਹਮ ਗਿਆਨੀ ਜਿਹੜਾ ਉਹ ਚਿੰਤਾ ਨਹੀਂ ਰਹਿ, ਚਿੰਤਾ ਤੋਂ ਰਹਿਤ ਹੈ, ਭਾਵ ਉਹਦੀ ਰਜ਼ਾ ਵਿੱਚ ਰਾਜ਼ੀ ਹੈ। ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਜਿਹੜਾ ਬ੍ਰਹਮ ਗਿਆਨੀ ਦਾ ਮੰਤ ਉਪਦੇਸ਼ ਹੈ ਉਹ ਵੀ ਨਿਰਮਲ, ਉਹਦੇ ਵਿੱਚ ਕਦੇ ਕਿਸੇ ਨਾਲ ਸਵਾਰਥ ਦੀ ਗੱਲ ਨਹੀਂ ਹੁੰਦੀ। ਉਹਦੇ ਕੋਲ ਕੋਈ ਆਵੇ ਉਹਨੇ ਸਭ ਨੂੰ ਚੰਗਾ ਉਪਦੇਸ਼ ਹੀ ਦੇਣਾ। ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ, ਬ੍ਰਹਮ ਗਿਆਨੀ ਕਿਸੇ ਆਪਣੇ ਯਤਨ ਨਾਲ ਨਹੀਂ ਬਣਦਾ, ਇਹ ਤਾਂ ਜਿਸ ਨੂੰ ਵਾਹਿਗੁਰੂ ਆਪ ਕਿਰਪਾ ਕਰਕੇ ਐਸੀ ਅਵਸਥਾ ਬਖਸ਼ ਦੇਵੇ। ਅਤੇ ਬ੍ਰਹਮ ਗਿਆਨੀ ਕਾ ਬੜ ਪ੍ਰਤਾਪ, ਤੋ ਐਸੇ ਬ੍ਰਹਮ ਗਿਆਨੀ ਦਾ ਪ੍ਰਤਾਪ ਤੇਜ ਬੜਾ ਹੁੰਦਾ। ਉਹ ਤਾਂ ਜੰਗਲ ਵਿੱਚ ਮੰਗਲ ਲਾ ਦਿੰਦੇ ਨੇ, ਉਹਨਾਂ ਦੀ ਤਾਂ ਮਾੜੀ ਜਿਹੀ ਦ੍ਰਿਸ਼ਟੀ ਜਿਹੜੀ ਜੀਵਨ ਬਦਲ ਕੇ ਰੱਖ ਦਿੰਦੀ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈ ਹੈ। ਹੁਣ ਦੇਖੋ ਅੱਖਰ ਲਿਖਿਆ ਬੜ ਭਾਗੀ ਹੈ, ਪਰ ਬੜ ਭਾਗੀ ਦਾ ਅਰਥ ਹੈਗਾ ਵੱਡੇ ਭਾਗਾਂ ਵਾਲਾ, ਇੱਥੇ ਹੈ ਬੜ ਭਾਗੀ ਵੱਡੇ ਭਾਗਾਂ ਕਰਕੇ। ਤੋ ਐਸੇ ਬ੍ਰਹਮ ਗਿਆਨੀ ਦਾ ਦਰਸ਼ਨ ਵੀ ਵੱਡੇ ਭਾਗਾਂ ਕਰਕੇ ਮਿਲਦਾ ਹੈ। ਬ੍ਰਹਮ ਗਿਆਨੀ ਕੋ ਬਲ ਬਲ ਜਾਈਏ, ਤੋ ਬ੍ਰਹਮ ਗਿਆਨੀ ਤੋਂ ਹਮੇਸ਼ਾ ਬਲਿਹਾਰ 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 ਜਾਈ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਵਰ, ਮਹੇਸ਼ਵਰ ਕਹਿੰਦੇ ਸ਼ਿਵ ਜੀ ਨੂੰ, ਜੋ ਦੇਵਤਿਆਂ ਦੇ ਵੀ ਦੇਵਤੇ ਹਨ ਸ਼ਿਵ ਜੀ, ਉਹ ਵੀ ਬ੍ਰਹਮ ਗਿਆਨੀ ਨੂੰ ਖੋਜਦੇ ਲੱਭਦੇ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਵਰ, ਨਾਨਕ ਜੀ ਫਰਮਾਉਂਦੇ ਨੇ ਬ੍ਰਹਮ ਗਿਆਨੀ ਤਾਂ ਆਪ ਪਰਮੇਸ਼ਵਰ ਦਾ ਰੂਪ ਹੈ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਆ, ਭੇਦ ਨਾ ਜਾਣੋ ਮੂਲ ਸਾਈਂ ਜਿਆ।
ਕਲਗੀਆਂ ਵਾਲੇ ਪਾਤਸ਼ਾਹ ਨੇ ਫਰਮਾਇਆ, ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕੱਛ ਨਾਹੀਂ, ਜਲ ਤੇ ਉਪਜ ਤਰੰਗ ਜਿਉਂ, ਜਲ ਹੀ ਵਿਖੇ ਸਮਾਏ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਜਿਵੇਂ ਪਰਮਾਤਮਾ ਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਇਸੇ ਤਰ੍ਹਾਂ ਪਰਮਾਤਮਾ ਦੇ ਭਗਤ, ਪਰਮਾਤਮਾ ਦੇ ਲਖਾਇਕ ਜਾਣਹਾਰ ਬ੍ਰਹਮ ਗਿਆਨੀ ਦੀ ਕੀਮਤ ਵੀ ਕੋਈ ਨਹੀਂ ਪਾ ਸਕਦਾ। ਉਹਨਾਂ ਦੇ ਗੁਣਾਂ ਦਾ ਕੋਈ ਅਨੁਮਾਨ ਕਰਨਾ, ਕੋਈ ਕੀਮਤ ਪਾਉਣੀ, ਕੋਈ ਮੁੱਲ ਅੰਦਾਜ਼ਾ ਲਾਉਣਾ ਸਾਡੇ ਵਾਸਤੇ ਗੱਲ। ਬ੍ਰਹਮ ਗਿਆਨੀ ਕਹਿ ਸਗਲ ਮਨ ਮਾਹੇ, ਬ੍ਰਹਮ ਗਿਆਨੀ ਦੇ ਮਨ ਵਿੱਚ ਸਾਰੀਆਂ ਗੱਲਾਂ ਆਲਰੇਡੀ ਪਹਿਲਾਂ ਹੀ ਹੁੰਦੀਆਂ। ਬ੍ਰਹਮ ਗਿਆਨੀ ਤ੍ਰਿਕਾਲ ਦਰਸ਼ੀ ਹੈ, ਉਹਨੂੰ ਭੂਤ ਭਵਿੱਖਤ ਵਰਤਮਾਨ ਦਾ ਪਤਾ। ਅਸੀਂ ਸੰਸਾਰੀ ਲੋਕ ਕਈ ਵਾਰੀ ਆਪਣੀ ਤਕੜੀ 'ਤੇ ਤੋਲਣ ਦਾ ਯਤਨ ਕਰਦੇ। ਮੈਨੂੰ ਕਿਸੇ ਮਹਾਂਪੁਰਖ ਨੇ ਬੜਾ ਸੁੰਦਰ ਜਵਾਬ ਦਿੱਤਾ। ਕਹਿਣ ਲੱਗਾ, ਭਾਈ ਸਾਹਿਬ ਸਿੰਘ, ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਉਹ ਐਸੀ ਅਵਸਥਾ ਵਿੱਚ ਰਹਿੰਦੇ ਨੇ, ਸਾਈਂ ਲੋਕ ਨੇ ਉੱਥੇ ਰਹਿੰਦੇ ਜਿੱਥੇ ਰਹਿਣ ਅਕਲ ਦੇ ਅੰਨੇ, ਨਾ ਕੋਈ ਉਹਨਾਂ ਦੀ ਰਮਦ ਪਛਾਣੇ, ਨਾ ਕੋਈ ਉਹਨਾਂ ਨੂੰ ਮੰਨੇ। ਉਹ ਕਦੇ ਆਪਣਾ ਆਪ ਪ੍ਰਗਟ ਨਹੀਂ ਕਰਦੇ। ਬ੍ਰਹਮ ਗਿਆਨੀ ਕੀ ਕੀਮਤ ਨਾ ਹੈ, ਬ੍ਰਹਮ ਗਿਆਨੀ ਕਹਿ ਸਗਲ ਮਨ ਮਾਹੇ। ਉਹ ਸਭ ਕੁਝ ਜਾਣਦੇ ਵੀ ਹਨ ਪਰ ਪ੍ਰਗਟ ਵੀ ਨਹੀਂ ਕਰਦੇ, ਲੋਕਾਂ ਵਿੱਚ ਐਸਾ ਜ਼ਾਹਰ ਕਰਨਗੇ ਕਿ ਸਾਨੂੰ ਕੁਝ ਪਤਾ ਹੀ ਨਹੀਂ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਦਾ ਭੇਦ ਕੋਈ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਕੋ ਸਦਾ ਅਧੇਸ, ਭਾਈ ਬ੍ਰਹਮ ਗਿਆਨੀ ਨੂੰ ਤਾਂ ਸਦਾ ਨਮਸਕਾਰ ਹੀ ਕਰਨੀ ਚਾਹੀਦੀ। ਇਹਦਾ ਮਤਲਬ ਕਦੇ ਉਹਨਾਂ ਦਾ ਅੰਤ ਪਾਉਣ ਦਾ ਯਤਨ ਵੀ ਨਹੀਂ ਕਰਨਾ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ, ਇਸ ਅੱਖਰ ਦਾ ਉਚਾਰਨ ਵੀ ਬੜੇ ਧਿਆਨ ਨਾਲ ਕਰਨ। ਖੱਖੇ ਦੇ ਪੈਰ ਵਿੱਚ ਜੋ ਲਕੀਰ ਹੈ ਇਹ ਅੱਧੇ ਯਈਏ ਦਾ ਸਰੂਪ ਹੈ, ਇਸ ਲਈ ਇਹਦਾ ਉਚਾਰਨ ਕਰਨਾ ਅਧਾਖਰ। ਅੱਧਾ ਅੱਖਰ ਵੀ ਬ੍ਰਹਮ ਗਿਆਨੀ ਦੀ ਉਸਤਤ ਵਿੱਚ ਨਹੀਂ ਕਿਹਾ ਜਾ ਸਕਦਾ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਤਾਂ ਸਭ ਦਾ ਮਾਲਕ ਹੈ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੈ। ਬ੍ਰਹਮ ਗਿਆਨੀ ਕੀ ਮਿੱਤ ਕੌਣ ਬਖਾਨੈ, ਬ੍ਰਹਮ ਗਿਆਨੀ ਦੀ ਕੀਮਤ ਉਹਦਾ ਅੰਦਾਜ਼ਾ ਕੌਣ ਲਾ ਸਕਦਾ। ਫਿਰ ਪਾਤਸ਼ਾਹ ਆਪ ਹੀ ਕਹਿੰਦੇ, ਬ੍ਰਹਮ ਗਿਆਨੀ ਕੀ ਗੱਤ, ਬ੍ਰਹਮ ਗਿਆਨੀ ਜਾਣੈ। ਬਈ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਤਾਂ ਕੋਈ ਬ੍ਰਹਮ ਗਿਆਨੀ ਜਾਣ ਸਕਦਾ, ਭਾਵ ਪਰਮਾਤਮਾ ਆਪ ਹੀ ਜਾਣਦਾ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਅੰਤ ਨਾ ਪਾਰ ਦਾ ਮਤਲਬ ਹੈ ਕੋਈ ਅਖੀਰਲਾ ਪਾਸਾ, ਕੋਈ ਹੱਦ ਬੰਨਾ ਨਹੀਂ ਜਾਣਦਾ। ਇਸ ਲਈ ਪਾਤਸ਼ਾਹ ਕਹਿੰਦੇ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਨਾਨਕ ਜੀ ਫਰਮਾਉਂਦੇ ਨੇ, ਬ੍ਰਹਮ ਗਿਆਨੀ ਨੂੰ ਤਾਂ ਸਦਾ ਨਮਸਕਾਰ ਕਰਨੀ ਹੀ ਬਣਾਉਂਦੀ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਗੱਲ ਕੀ ਬ੍ਰਹਮ ਗਿਆਨੀ ਆਪ ਪਰਮੇਸ਼ਵਰ ਹੈ ਔਰ ਸਭ ਸ੍ਰਿਸ਼ਟ ਕਾ ਕਰਤਾ, ਸਾਰੀ ਸ੍ਰਿਸ਼ਟੀ ਦੇ ਕਰਨ ਵਾਲਾ ਬਣਾਉਣ ਵਾਲਾ ਵੀ ਆਪ ਹੀ। ਬ੍ਰਹਮ ਗਿਆਨੀ ਸਦ ਜੀਵ ਹੈ ਨਹੀਂ ਮਰਦਾ। ਬ੍ਰਹਮ ਗਿਆਨੀ ਇਤਨੀ ਉੱਚੀ ਅਵਸਥਾ ਵਿੱਚ ਕਿ ਉਹ ਸਦਾ ਆਤਮਿਕ ਤੌਰ 'ਤੇ ਆਨੰਦ ਰਹਿੰਦਾ। ਅਸੀਂ ਲੋਕ ਅੱਖ ਫਰਕਣ ਦੇ ਸਮੇਂ ਵਿੱਚ ਆਪਣਾ ਸੁਭਾਅ ਬਦਲ ਲੈਂਦੇ ਹਾਂ, ਆਪਣੀਆਂ ਗੱਲਾਂ ਬਦਲ ਲੈਂਦੇ ਹਾਂ, ਆਪਣੀਆਂ ਸਹੁੰਆਂ ਚੁੱਕੀਆਂ ਵੀ ਮੁੱਕਰ ਜਾਂਦੇ ਹਾਂ, ਪਰ ਬ੍ਰਹਮ ਗਿਆਨੀ ਜਿਹੜਾ ਉਹ ਸਦਾ ਆਤਮਿਕ ਰੰਗ ਵਿੱਚ ਜਿਉਂਦਾ ਹੈ, ਕਦੇ ਮਰਦਾ ਹੀ ਨਹੀਂ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਜੋ ਹੈ ਮੁਕਤ ਜੁਗਤ ਜੀ ਕਾ ਦਾਤਾ, ਮੁਕਤ ਦਾ ਮਤਲਬ ਹੈ ਬੰਧਨਾਂ ਤੋਂ ਰਹਿਤ ਕਰਨ ਵਾਲੀ ਜੁਗਤੀ ਜਾਣਦਾ।
ਉਹਨਾਂ ਨੂੰ ਸਭ ਤਰੀਕੇ ਢੰਗ ਆਉਂਦੇ ਨੇ ਕਿ ਇਹਨਾਂ ਵਿਕਾਰਾਂ ਤੋਂ, ਇਹਨਾਂ ਭੈੜੇ ਵਿਚਾਰਾਂ ਤੋਂ ਕਿਵੇਂ ਬਖਸ਼ਿਆ ਜਾ ਸਕਦਾ। ਅਤੇ ਜਿਹੜਾ ਬ੍ਰਹਮ ਗਿਆਨੀ ਦੀ ਕਿਰਪਾ ਦ੍ਰਿਸ਼ਟੀ ਦਾ ਪਾਤਰ ਹੋ ਜਾਏ, ਉਹਨੂੰ ਫਿਰ ਜੀ ਕਾ ਦਾਤਾ, ਜੀਵਨ ਦਾਨ ਦੇ ਦਿੰਦਾ, ਭਾਵ ਉਹਨੂੰ ਉਸ ਦੇ ਜੀਵਨ ਦਾ ਮਕਸਦ ਸਮਝਾ ਦਿੰਦਾ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਹੁਣ ਵਿਧਾਤਾ ਕਿਸ ਨੂੰ ਕਹਿੰਦੇ ਨੇ? ਜਿਹੜਾ ਜੀਵਾਂ ਦੇ ਕਰਮਾਂ ਦਾ ਫਲ ਪ੍ਰਦਾਤਾ। ਪੂਰਨ ਪੁਰਖ ਦਾ ਮਤਲਬ ਹੀ ਪਰਮਾਤਮਾ ਹੈ। ਬ੍ਰਹਮ ਦੀ ਗਿਆਨ ਰੱਖਣ ਵਾਲਾ ਆਪ ਪੂਰਨ ਪੁਰਖ ਹੈ, ਵਿਧਾਤਾ ਹੈ। ਬ੍ਰਹਮ ਗਿਆਨੀ ਅਨਾਥ ਕਾ ਨਾਥ। ਅਨਾਥ ਕਿਸ ਨੂੰ ਕਹਿੰਦੇ? ਜਿਸ ਦਾ ਕੋਈ ਮਾਲਕ ਨਾ ਹੋਵੇ। ਬ੍ਰਹਮ ਗਿਆਨੀ ਅਨਾਥਾਂ ਦਾ ਵੀ ਨਾਥ, ਯਤੀਮਾਂ ਦਾ ਵੀ ਸਹਾਈ ਹੈ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਵੀ ਉਹ ਸੰਗੀ ਸਾਥੀ। ਬ੍ਰਹਮ ਗਿਆਨੀ ਕਾ ਸਭ ਉਪਰ ਹੱਥ। ਬ੍ਰਹਮ ਗਿਆਨੀ ਦਾ ਹੱਥ, ਕਿਰਪਾ ਦ੍ਰਿਸ਼ਟੀ ਸਭ ਜੀਵਾਂ ਦੇ ਉੱਤੇ ਹੈ। ਬ੍ਰਹਮ ਗਿਆਨੀ ਕਾ ਸਗਲ ਆਕਾਰ। ਆ ਜੋ ਸ੍ਰਿਸ਼ਟੀ ਅਸੀਂ ਦੇਖ ਰਹੇ, ਇਹ ਸਭ ਬ੍ਰਹਮ ਗਿਆਨੀ ਦੀ ਬਣਾਈ ਹੋਈ ਹੈ, ਭਾਵ ਪਰਮਾਤਮਾ ਦੀ ਬਣਾਈ ਹੋਈ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ। ਜੋ ਬ੍ਰਹਮ ਦਾ ਗਿਆਤਾ ਹੈ ਉਹ ਆਪ ਨਿਰੰਕਾਰ ਰੂਪ ਹੈ, ਭਾਵ ਉਹਦੇ ਵਿੱਚ ਅਤੇ ਨਿਰੰਕਾਰ ਵਿੱਚ ਕੋਈ ਫਰਕ ਹੀ ਨਹੀਂ ਹੈਗਾ। ਬ੍ਰਹਮ ਗਿਆਨੀ ਕੀ ਸੋਭਾ। ਬ੍ਰਹਮ ਗਿਆਨੀ ਬਣੀ ਨਾਨਕ, ਬ੍ਰਹਮ ਗਿਆਨੀ ਸਰਬ ਕਾ ਧਨੀ। ਬ੍ਰਹਮ ਗਿਆਨੀ ਦੀ ਜੋ ਕੀਰਤੀ ਹੈ ਉਹ ਬ੍ਰਹਮ ਗਿਆਨੀ ਨੂੰ ਹੀ ਬਣਾਉਂਦੀ, ਭਾਵ ਐਵੇਂ ਕੋਈ ਦਿਖਾਵਾ ਕਰੇ, ਕੋਈ ਝੂਠੀ ਮੁੱਠੀ ਕਹੇ ਜੀ ਮੈਂ ਬ੍ਰਹਮ ਗਿਆਨੀ, ਨਹੀਂ ਨਹੀਂ, ਉਹਦੀ ਰੀਸ ਨਹੀਂ ਕਰ ਸਕਦਾ। ਤੋ ਮਹਾਰਾਜ ਕਹਿੰਦੇ ਨੇ ਬ੍ਰਹਮ ਗਿਆਨੀ ਕੀ ਸੋਭਾ। ਬ੍ਰਹਮ ਗਿਆਨੀ ਬਣੀ ਨਾਨਕ, ਬ੍ਰਹਮ ਗਿਆਨੀ ਸਰਬ ਕਾ ਧਨੀ। ਬ੍ਰਹਮ ਗਿਆਨੀ ਜੋ ਹੈ ਉਹ ਸਾਰਿਆਂ ਦਾ ਮਾਲਕ ਹੈ, ਉਹ ਸਭ ਦੀ ਪਾਲਣਾ ਕਰਨ ਵਾਲਾ ਹੈ, ਉਹ ਸਭ ਜੀਆਂ ਦਾ ਹੇਤੂ ਹੈ, ਉਹਦੇ ਅੰਦਰ ਕੋਈ ਮੇਰ ਤੇਰ ਦੀ ਅਵਸਥਾ ਨਹੀਂ ਹੁੰਦੀ। ਤੋ ਸਤ ਸੰਗਤ ਹੈ ਤਾਂ ਜੀਵਾ ਛੋਟੀ ਹੈ, ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕਰਨਾ ਵੀ ਮੁਸ਼ਕਲ ਹੈ ਅਤੇ ਬ੍ਰਹਮ ਗਿਆਨੀ ਦੇ ਗੁਣਾਂ ਨੂੰ ਬਿਆਨ ਕਰਨਾ ਵੀ ਮੁਸ਼ਕਲ ਹੈ। ਪਰ ਹਾਂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ, ਜੋ ਉਹਨਾਂ ਨੇ ਇਸ ਅਸ਼ਟਪਦੀ ਵਿੱਚ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ ਸਮਝਾਇਆ, ਉਹਦੇ ਤੋਂ ਆਪਾਂ ਸੇਧ ਲੈ ਸਕਦੇ। ਅਤੇ ਸਦਾ ਯਾਦ ਰੱਖੋ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਇੱਕ ਸਿਮਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਸ ਤੋਂ ਵਧੇਰੇ ਹੋਰ ਵਿਆਖਿਆ ਕੀ ਕੀਤੀ ਜਾ ਸਕਦੀ ਹੈ ਕਿ ਬ੍ਰਹਮ ਗਿਆਨੀ ਅਤੇ ਪਰਮੇਸ਼ਵਰ ਵਿੱਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।